ठीक है जवाब भाई, चलने हैं फिर, अल्लाह हाफिज़। और नन्ना परेशान है, दूध पी रहा है। चलो जी, अर्रहमान रहीम, अस्सलाम वालेकुम। की हाल है मेरे तमाम बड़ा भाई? ठीक ठाक हो? तो अलहमदुल्ला, मैं बिल्कुल ठीक ठाक हाँ। और जी, कल माशाल्लाह उधर घरे दो बकरियां लैके आया सी, तो उन्होंने वास्ते गाह पटना हैगा सी, तो मैं हाँ गाह भी उतों रास्ते च पट्टी लियावे, तो जवैद भाई का बच्चा बीमार हैगा सी, तो मैं आख्या उनका भी ना पता करके आवा, क्योंकि हसन की अम्मी भी सुबह सुबह ना उन्होंने नाल दवाई लैके नाल ही आ गई सी, चरम खैदर उन्होंने ले चलेंगे। हाँ, की हाल बनया तेरा टीटू? हाले भी पीला पीला कलर है अल्लाह खैर करेगा, अल्लाह खैर करेगा। हाँ, पहले ना सुस्त जहा, पहले बड़ा हसदा बजदा। हाँ चलो, अल्लाह खैर करेगा। की आज फिर जलवानी ने? टाइम तो हो गया, फिर 4 बज गए ना, 4 बजे से जाना से। चलो सही है। हाँ, ये सुबह दे अपने इस काम में लगे हुए ने, उधरों आके ना मैं देखना ना बारो, मैं तो मोटरसाइकिल में अंदर लेंदा, निगाह ही नहीं मारी बारो, फिर तो विजिट कराना अंदर वाले कमरे का, पहले बाहर देखिए। और जी ये देखो, ये है गए सी पुराने कल्चर दी दीवारां, टोटल इतने जितने भी मतलब घर है ना, अद्धे पक्के तो अद्धे कच्चे है। ये वाशरूम पक्का है, बाकी ये वाली दीवारा देखो लिपाई हो रही हैगी, बिल्कुल ये जगह पक्की है तो छोड़ दी, बाकी कच्ची कच्ची सारी जी ने लिपाई कर दी अदली साइड तो भी। ये देखो अदली साइड तो टोटल जी ने कच्ची, आ किसी बच्चे ने तो खराब भी कर दी, देखो बड़ी प्यारी लग रही फिर भी। हाँ, तू लिपाई की थी बारो? अच्छा, और ये देखो गोल दायरा जिंदे जितने इतने बड़े डीले पाए ने, ते ये पानी सिट्टन गए ना तो खुर जान गए बिल्कुल। और जी इत्थे बच्चे इस तरीके खेलते है, देखो जेड़ी असी लेपी वास्ते बनाई है मिट्टी, उन्दे जवैद भाई दी बड़ी बेटी जी ने खेल रही हैगी, देखो चक के दिखाई मिट्टी और। हाँ, और जी माशाल्लाह उदो आप आए सी तो ये बिल्कुल हाफ कमरा बने हुआ सी। जवैद भाई फिर मुबारक हो एक बार, पहले जवैद भाई नू मिल के मुबारकबाद दी है। देखो दीवार भी बन गई हैगी, इटा उधारियां लईयां ने भाई जान और बठे तू, तो उन्होंने देना हले तक 30,000 रुपया, बाकी माशाल्लाह ये सर गया उत्तों। आ जो देखो ना हाफ यानी कि कमरा बनया, बाकी हाफ कमरे दियाँ उत्ते इटा भी नवी लईयां है, तो यह दीवार दी भी नवी लईयां है, बाकी माशाल्लाह तमीर हो गया, क्या बात है। अगली साइड वालिया ने तो परली साइड नवी लई ने, इधरों ही पुरानिया है ने। ये देखो बाकी माशाल्लाह ये दूसरा कमरा तमीर हो जाएगा, फिर घर मुकम्मल हो जाएगा, फिर गुंजाइश अल्लाह देगा तो अगे बरांडा ही बन जाएगा, है जवैद? हाँ, बाकी माशाल्लाह थलों कच्चा करवाया है ना, ये बड़ा अच्छा किया है, कच्चा हो गया है, प्लस्तर भी आस्ता आस्ता अंदरों कमरा हो जाएगा, कमरा बहुत वसी है माशाल्लाह, 3 गाडर वाला कमरा है तो बहुत व्डा है, देखो खुला बिल्कुल, 2 कमरे जिड्डा वड्डा, इन अंदर इन्हें हौले ला रख दिते है ने, क्योंकि सर्दियाँ तिकर इन्होंने काम देंगे, लकड़ियाँ जगह पर ये इस्तेमाल करते है ने, ते बड़ा जबरदस्त काम है हकीकत है। ये पुराने घर वाले मतलब है ना जी थापी ना, पुराने घर वाले चक के इतने लैके आए हैं, बाकी अंदर दरवाज़ा ही रख दिता, पीढ़ियाँ शीढ़ियाँ भी, तो ये इन्हों अपना मोटर का समान है उधर पट के लैके आया से पुराने घर वाला।
ਬਾਕੀ ਕਮਰਾ ਮਾਸ਼ਾਅੱਲਾ ਮੈਨੂੰ ਬੜਾ ਪਸੰਦ ਹੈ ਅਤੇ ਗਰਮੀ ਬਹੁਤ ਜ਼ਿਆਦਾ ਅੰਦਰ ਹੈਗੀ ਕਿਉਂਕਿ ਬਿਜਲੀ ਇਹਨਾਂ ਕੋਈ ਨਹੀਂ ਲਵਾਈ ਅਤੇ ਇਹ ਜਿਹੜੀ ਚੁਕਾਹਟ ਲੈ ਕੇ ਆਇਆ ਸੀ ਇਹ ਤੁਸੀਂ ਦੇਖੀ ਵੀ ਸੀ ਉਦੋਂ ਕੀ ਬਿਜਲੀ ਤਾਂ ਆਹ ਦੇਖੋ ਮੇਰਾ ਕੀ ਹਾਲ ਇੱਕ ਮਿੰਟ 'ਚ ਹੋ ਗਿਆ ਹੈਗਾ ਬਿਜਲੀ ਇੱਥੇ ਹੋਵੇ ਨਾ ਤਾਂ ਫਿਰ ਪ੍ਰੋਬਲਮ ਹੀ ਕੋਈ ਨਹੀਂ ਉਹ ਰੁਪਈਆ 30,000 ਲੱਗਦਾ ਹੈਗਾ ਅਤੇ ਇਹਨੇ ਆਪਦੇ ਚਾਚੇ ਦੇ ਪੁੱਤਰ ਕੋਲ ਮੰਗਿਆ ਹੈਗਾ ਪਤਾ ਨਹੀਂ ਉਹ ਕਦੋਂ ਦਿੰਦਾ ਹੈਗਾ ਦੇਵੇਗਾ ਤਾਂ ਫਿਰ ਇਨਸ਼ਾਅੱਲਾ ਮੀਟਰ ਦਾ ਅਰੇਂਜ ਹੋ ਜਾਏਗਾ ਮੀਟਰ ਲੱਗ ਗਿਆ ਤਾਂ ਫਿਰ ਇਹਨਾਂ ਨੂੰ ਬਿਲਕੁਲ ਇੱਥੇ ਆਸਾਨੀ ਹੋਵੇਗੀ ਫਿਰ ਮੋਟਰ ਲੱਗ ਜਾਏਗੀ ਜਵੈਦ ਭਾਈ ਅਤੇ ਫਿਰ ਤਾਂ ਰੌਲਾ ਹੀ ਕੋਈ ਨਹੀਂ ਹੈਗਾ ਹਾਂ ਇਨਸ਼ਾਅੱਲਾ ਕਿਉਂਕਿ ਮੋਟਰ ਲੱਗ ਜਾਏਗੀ ਨਾ ਅਤੇ ਬੱਚੇ ਬਹੁਤ ਜਿਹੜਾ ਨਾ ਖੁਸ਼ਹਾਲ ਹੋ ਜਾਣਗੇ ਅਤੇ ਖੁਸ਼ ਹੋਣਗੇ ਕਿਉਂਕਿ ਨਲਕਾ ਪਾਣੀ ਬਿਲਕੁਲ ਨਹੀਂ ਦਿੰਦਾ ਹੈਗਾ ਕਿਉਂਕਿ ਪਤਾ ਨਹੀਂ ਕੀ ਮਸਲਾ ਹੈਗਾ ਇੱਥੇ ਕਿਤਨੇ ਨਲਕੇ 3-4 ਲੱਗੇ ਨੇ ਆਲੇ ਦੁਆਲੇ ਉਹ ਪਾਣੀ ਇਸੇ ਤਰੀਕੇ ਲਾਹ ਜਾਂਦੇ ਨੇ ਬਿਲਕੁਲ ਨਾ ਥੱਲੇ ਕਹਿੰਦੇ ਨੇ ਬਿਲਕੁਲ ਨਾ ਖੁਸ਼ਕ ਜਗ੍ਹਾ ਹੈਗੀ ਹੈ ਜਗ੍ਹਾ ਜਿਹੜੀ ਨਾ ਇੱਥੇ ਨਲਕੇ ਨਹੀਂ ਚੱਲਦੇ ਹੈਗੇ ਨੇ ਬੜਾ ਔਖਾ ਪਾਣੀ ਚੈਂਦਾ ਗਾ ਹਾਲਾਂਕਿ ਇੱਥੋਂ ਹੀ ਪਾਣੀ ਭਰ ਭਰ ਕੇ ਗਾਰਾ ਵਗੈਰਾ ਬਣਾਇਆ ਔਰ ਕਮਰਾ ਵੀ ਤਮੀਰ ਇਸੇ ਨਾਲ ਹੀ ਹੋਇਆ ਲੇਕਿਨ ਮੁਸ਼ਕਿਲ ਬਹੁਤ ਬਣਦੀ ਹੈਗੀ ਮਿੰਟ ਬਾਅਦ ਲਾਹ ਜਾਂਦਾ ਅਤੇ ਘੰਟੇ ਬਾਅਦ ਯਾਨੀ ਕਿ ਨਾ ਪਾਣੀ ਚੱਕਦਾ ਹੈਗਾ ਔਰ ਜੀ ਬਾਕੀ ਇਸ ਦਰਖਤ ਦਾ ਕਾਫੀ ਆਸਰਾ ਹੈਗਾ ਲੇਕਿਨ ਨਾ ਹਵਾ ਹੋਵੇ ਤਾਂ ਫਿਰ ਆਸਰਾ ਹੈਗਾ ਕਿਉਂਕਿ ਹਵਾ ਜੋ ਜਦੋਂ ਬੰਦ ਹੋਈ ਹੁੰਦੀ ਨਾ ਬੱਚਿਆਂ ਦੀ ਜਾਨ ਨਿਕਲਣ 'ਤੇ ਆਉਂਦੀ ਹੈਗੀ ਹਕੀਕਤ 'ਤੇ ਬਹੁਤ ਦੁੱਖ ਲੱਗਦਾ ਹੈਗਾ ਕਿਉਂਕਿ ਇੱਥੇ ਬਿਜਲੀ ਹੋਵੇ ਨਾ ਲੱਗੀ ਹੋਈ ਤਾਂ ਫਿਰ ਮਸਲਾ ਹੀ ਕੋਈ ਨਹੀਂ ਹੈਗਾ ਆਹੋ ਮੈਂ ਦੱਸੀ ਜਾਂਦਾ ਬਿਜਲੀ ਹੁੰਦੀ ਹੁਣ ਮੋਟਰ ਲੱਗੀ ਹੁੰਦੀ ਇੱਥੇ ਮਿੰਟ ਬਾਅਦ ਬੱਚਾ ਨਵਾਇਆ ਹੁੰਦਾ ਤਾਂ ਬਿਮਾਰ ਹੀ ਨਹੀਂ ਬੱਚੇ ਹੋਣਾ ਆਹੋ ਨਵਾਇਆ ਹੁੰਦਾ ਇੱਕ ਦੋ ਵਾਰੀ ਤਾਂ ਬਿਲਕੁਲ ਠੀਕ ਹੈਗਾ ਸੀ ਅੱਲਾ ਪਾਕ ਕਰਮ ਕਰੇ ਬਾਕੀ ਬਿਜਲੀ ਜ਼ਰੂਰੀ ਹੈਗੀ ਇੱਥੇ ਹਕੀਕਤ ਹੈ ਜਵੈਦ ਕਰ ਕੁਝ ਆਸਰਾ ਯਾਰ ਬਿਜਲੀ ਦਾ ਨਾ ਲਾਜ਼ਮੀ ਕੁਝ ਅਰੇਂਜ ਕਰ ਉਹਨਾਂ ਨੂੰ ਆਖ ਜੇ ਦਿੰਦੇ ਨੇ ਉਧਾਰੇ ਪੈਸੇ ਠੀਕ ਹੈ ਨਹੀਂ ਤਾਂ ਤਨਖਾਹ ਆਉਂਦੀ ਹੈ ਨਾ ਤਾਂ ਉਹਦੇ 'ਚ ਕੁਛ ਅੱਧੇ ਅਸੀਂ ਪਾਉਂਦੇ ਹਾਂ ਅਤੇ ਕੁਝ ਆਸਰਾ ਕਰਨੇ ਹਾਂ ਅਤੇ ਲਾਜ਼ਮੀ ਮੀਟਰ ਲਵਾਈਏ 30,000 ਹੀ ਆਖੀ ਜਾਂਦਾ ਮੁਕੰਮਲ 30,000 31,000 ਲੱਗਣਾ ਅਤੇ ਮੀਟਰ ਵੀ ਤਾਰ ਵੀ ਟੋਟਲ ਸਾਰਾ ਹੋ ਜਾਣਾ ਹਾਂ ਇਤਨੇ ਕੁ ਲੱਗ ਜਾਣੇ ਦੱਸੀ ਜਾਂਦਾ ਬਾਕੀ ਅੱਲਾ ਖੈਰ ਕਰੇਗਾ ਇਨਸ਼ਾਅੱਲਾ ਉਹ ਠੀਕ ਹੈ ਜੀ ਚੱਲਦੇ ਹਾਂ ਘਰ ਕਿਉਂਕਿ ਘਰ ਵੀ ਹੁਣ ਜਾਨਵਰ ਹੈਗੇ ਨੇ ਚੱਲ ਕੇ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ ਮਾਸ਼ਾਅੱਲਾ ਦੋ ਬੱਕਰੀਆਂ ਲਈਆਂ ਹੈਗੀਆਂ ਨੇ ਅਤੇ ਹੋਰ ਵੀ ਦੋਵਾਂ ਦੀ ਕੋਸ਼ਿਸ਼ 'ਚ ਹੈਗੇ ਹਾਂ ਇਨਸ਼ਾਅੱਲਾ ਉਹ ਵੀ ਅੱਜ ਕੱਲ੍ਹ ਦੇ ਵਿੱਚ ਲੱਭ ਕੇ ਨਾ ਅਤੇ ਕੋਈ ਹਿੱਸੇ ਉਸੇ 'ਤੇ ਅਤੇ ਇਨਸ਼ਾਅੱਲਾ ਜਿਹੜਾ ਨਾ ਮਾਲ ਬਣਾਉਂਦੇ ਹਾਂ ਮਾਲ ਤੋਂ ਬਗੈਰ ਗੱਲ ਨਹੀਂ ਹੈਗੀ ਕਿਉਂਕਿ ਬੜਾ ਹੀ ਨਾ ਰੌਣਕ ਜੀ ਹੁੰਦੀ ਹੈ ਕਿ ਨਾਲੇ ਜਿਹੜੀ ਜਿਤਨੀ ਸਟਰੈਗਲ ਕਰਨੇ ਆ ਉਹ ਇੱਕ ਮਿਹਨਤ ਵੀ ਗਿਣੀ ਜਾਂਦੀ ਹੈ ਫਿਰ ਉਸ ਤੋਂ ਬਾਅਦ ਉਹ ਸਿਹਤ ਵੀ ਹੈਗੀ ਪਸੀਨਾ ਆਉਣਾ ਗਾਹ ਪੱਟਣਾ ਪੱਠੇ ਕੱਟ ਕੇ ਲਿਆਉਣੇ ਬੜਾ ਹੀ ਨਾ ਅਜੀਬ ਮੰਜ਼ਰ ਮਾਸ਼ਾਅੱਲਾ ਬੜਾ ਪਿਆਰਾ ਮੰਜ਼ਰ ਬਣਦਾ ਹੈਗਾ ਠੀਕ ਹੈ ਜੀ ਚਲੀਏ ਦਾਤਰੀ ਤਾਂ ਕੱਪੜਾ ਚੱਕ ਲਿਆ ਹੈਗਾ ਅਤੇ ਚੱਲ ਕੇ ਗਾਹ ਬਣਾ ਕੇ ਚੱਲੇ ਹਾਂ ਘਰ ਅਤੇ ਚੱਲ ਕੇ ਤੁਹਾਨੂੰ ਜਾਨਵਰ ਵੀ ਦਿਖਾਉਂਦੇ ਹਾਂ ਅਤੇ ਠੀਕ ਹੈ ਅੱਲਾ ਪਾਕ ਕਰਮ ਕਰੇਗਾ ਜਵੈਦ ਬਾਈ ਬੱਚਾ ਵੇਖੇ ਨਾ ਦੇਖ ਰਿਹਾ ਆ ਰਿਹਾ ਮੇਰੇ ਲਈ ਹਾਂ ਜਾ ਰਿਹਾ ਲੇਟ ਹੋ ਰਹੀ ਹੈ ਔਰ ਇਹ ਦੇਖੋ ਤੂੜੀ ਅਤੇ ਮਿੱਟੀ ਇਹ ਸੀਮੈਂਟਰੀ ਤੋਂ ਬਣ ਜਾਏਗੀ ਉਹ ਦੇਖੋ ਦੀਵਾਰਾਂ ਦੀ ਲਿਪਾਈ ਹੋ ਰਹੀ ਹੈਗੀ ਔਰ ਨੰਨਾ ਪਰੇਸ਼ਾਨ ਹੈ ਦੁੱਧ ਪੀ ਰਿਹਾ ਚਲੋ ਜੀ ਤੂੰ ਵੀ ਲਿਪੀ ਕੀਤੀ ਬੱਲੇ ਸਾਰੇ ਕੱਪੜੇ ਖਰਾਬ ਕਰਾ ਲੈ ਵੇਖ ਲੈ ਠੀਕ ਹੈ ਜਵਾਦ ਬਾਈ ਚੱਲਦੇ ਹਾਂ ਫਿਰ ਅੱਲਾ ਹਾਫਿਜ਼ ਔਰ ਲਓ ਜੀ ਰਾਸਤੇ 'ਤੇ ਕਿਤਨੀਆਂ ਬੱਕਰੀਆਂ ਮਿਲ ਗਈਆਂ ਹੈਗੀਆਂ ਲੇਕਿਨ ਆਪਣੀਆਂ ਜਿਹੜੀਆਂ ਬੱਕਰੀਆਂ ਹੈਗੀਆਂ ਨੇ ਦੋ ਉਹ ਬਹੁਤ ਨਾਯਾਬ ਹੈਗੀਆਂ ਨੇ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਉਹ ਉੱਥੇ ਅਗਲੀ ਸਾਈਡ 'ਤੇ ਦੇਖਿਆ ਅੱਗੇ ਮੈਂ ਗਾਹ ਆਉਂਦੇ ਹੋਏ ਉੱਥੇ ਵੱਟ ਕੇ ਨਾ ਇਨਸ਼ਾਅੱਲਾ ਘਰੇ ਚਲੇ ਜਾਵਾਂ ਔਰ ਬਾਕੀ ਜੀ ਇਹ ਰਹੀ ਕਪਾਸ ਅਤੇ ਇਹ ਦੇਖੋ ਵਿੱਚ ਕਿਤਨਾ ਗਾਹ ਹੈਗਾ
ਇੱਥੋਂ ਥੋੜ੍ਹਾ ਜਿਹਾ ਪੱਟ ਲੈਂਦੇ ਹੈਗੇ ਹਾਂ ਅਤੇ ਚੱਲਦੇ ਹਾਂ ਫਿਰ ਘਰ। ਔਰ ਬਾਕੀ ਜੀ ਗਾਹ ਤਾਂ ਬੜਾ ਪਿਆਰਾ ਪੱਟ ਲਿਆ ਹੈਗਾ, ਲੇਕਿਨ ਇੱਕ ਪ੍ਰੋਬਲਮ ਹੋ ਗਈ ਹੈ। ਇਹ ਦੇਖੋ ਗਾਹ ਤਾਂ ਬੜਾ ਲੰਬਾ ਲੰਬਾ ਅਤੇ ਬਹੁਤ ਪਿਆਰਾ ਜਿਹੜਾ ਨਾ ਕਟਾਈ ਕਰ ਲਿਆ ਹੈਗਾ। ਬੱਕਰੇ ਬੜੇ ਖੁਸ਼ ਹੋ ਜਾਣਗੇ, ਲੇਕਿਨ ਹੱਥ ਕੱਟਿਆ ਗਿਆ ਹੈਗਾ। ਚੱਲ ਕੇ ਉੱਥੋਂ ਤੁਹਾਨੂੰ ਦਿਖਾਉਣਾ, ਦੇਖੋ ਖੂਨ ਕਿੱਦਾਂ। ਅੱਲਾ ਖੈਰ ਕਰੇਗਾ, ਕੋਈ ਨਹੀਂ, ਅਤੇ ਚੱਲਦੇ ਹਾਂ ਘਰ। ਹੁਣ ਘਰ ਚੱਲ ਕੇ ਭੈਣ ਭਾਈਆਂ ਨੂੰ ਸ਼ੇਅਰ ਕਰਾਂਗੇ। ਬਾਕੀ ਰੂਹ 'ਚ ਬਹੁਤ ਗਾਹ ਹੈਗਾ, ਇਨਸ਼ਾਅੱਲਾ ਇੱਥੋਂ ਆ ਕੇ ਪੱਟਿਆ ਕਰਾਂਗੇ। ਮੋਟਰਸਾਈਕਲ ਉਹ ਰੋਕ ਕੇ ਅੱਗੇ ਲਿਆਉਂਦੇ ਹਾਂ ਅਤੇ ਚੱਲਦੇ ਹਾਂ ਘਰ। ਘਰ ਜੀ ਮਾਸ਼ਾਅੱਲਾ ਵਾਪਸ ਆ ਗਏ ਹਾਂ ਅਤੇ ਪਾਣੀ ਪੀ ਲਿਆ ਠੰਡਾ ਠੰਡਾ। ਔਰ ਜੀ ਦੇਖੋ ਮਾਸ਼ਾਅੱਲਾ ਸਰਪ੍ਰਾਈਜ਼, ਇਹ ਹੈਗੀ ਟੈਡੀ ਬੱਕਰੀ, ਅਤੇ ਬੱਚੇ ਵੀ ਦੇਣ ਵਾਲੀ ਹੈਗੀ ਤਕਰੀਬਨ 3 ਮਹੀਨਿਆਂ ਬਾਅਦ। ਅਤੇ ਇਨਸ਼ਾਅੱਲਾ ਜਿਹੜੇ ਨਾ ਇਹ ਵੀ ਹੁਣ 1-3 ਹੋ ਜਾਣਗੇ ਜੋੜਾ ਜੋੜਾ ਨਾ। ਉਹ ਕਹਿੰਦੇ ਨੇ ਜਿਹਨਾਂ ਕੋਲ ਲਈ ਨਾ, ਕਹਿੰਦੇ ਜੋੜਾ ਜੋੜਾ ਜੰਮਦਾ ਹੈਗਾ ਬੱਚਿਆਂ ਦਾ। ਔਰ ਮਾਸ਼ਾਅੱਲਾ ਕਿਤਨਾ ਖੂਬਸੂਰਤ ਜਾਨਵਰ ਹੈ ਦੇਖੋ, ਔਰ ਕਿਤਨਾ ਹੀ ਪਿਆਰਾ ਹੈ ਹਕੀਕਤ। ਜੂੰ ਦੇਖਿਆ ਨਾ ਫੌਰਨ ਅਸੀਂ ਇਹ ਲੈ ਲਿਆ ਸੀ। ਔਰ ਦੂਸਰੀ ਇੱਧਰ ਬੱਕਰੀ ਖੜੀ ਹੈਗੀ। ਹੈਲੋ ਹੈਲੋ, ਇਹ ਦੇਖੋ ਕਿਤਨਾ ਪਿਆਰਾ ਜਾਨਵਰ ਹੈ, ਕਾਲੀ ਅਤੇ ਚਿੱਟੀ ਹੈ, ਵਾਈਟ ਔਰ ਬਰਾਊਨ। ਇਹ ਦੇਸੀ ਨਸਲ ਹੈਗੀ, ਉਹ ਵਾਲੀ ਟੈਡੀ ਨਸਲ ਹੈਗੀ। ਔਰ ਬਾਕੀ ਚਾਰਾ ਜਿਹੜਾ ਲਿਆਂਦਾ ਇਹ ਇਹਨਾਂ ਨੂੰ ਪਾਉਂਦੇ ਹਾਂ। ਦੇਖੋ ਕਿਤਨਾ ਪਿਆਰਾ ਚਾਰਾ ਹੈਗਾ ਹਕੀਕਤ। ਹਸਨ ਕਹਿੰਦਾ ਅਬੂ ਇਹੋ ਜਿਹਾ ਤਾਂ ਇੱਥੇ ਕਿਧਰੇ ਵੀ ਨਹੀਂ ਹੈਗਾ, ਇਤਨਾ ਵੱਡਾ ਵੱਡਾ ਜਿਹੜਾ ਕਾਹ ਹੈ ਨਾ ਕਿਧਰੇ ਵੀ ਨਹੀਂ ਹੈਗਾ। ਦੇਖੋ ਕਿਤਨੇ ਖੁਸ਼ ਹੋ ਕੇ ਖਾਣਗੇ। ਆ ਜਾ ਬਈ ਖਾਓ, ਦੇਖੋ ਕਿਉਂਕਿ ਇੱਥੇ ਫਿਰ ਉਹ ਤੱਲਾ ਹੀ ਮਿਲਦਾ ਹੈਗਾ ਜਿਹੜਾ ਇੱਥੇ ਹੈਗਾ ਆਪਣੇ ਇਲਾਕੇ 'ਚ। ਇਹ ਉੱਥੋਂ ਦੇ ਇਲਾਕੇ ਦਾ ਹੈਗਾ ਗਾਹ, ਬੜਾ ਪਿਆਰਾ। ਜਿੱਧਰ ਵੀ ਗਿਆ ਉਧਰੋਂ ਲੈ ਕੇ ਆ ਗਿਆ ਗਾਹ। ਉਹ ਵੀ ਬੜੇ ਸ਼ਿੱਦਤ ਨਾਲ ਇੰਤਜ਼ਾਰ ਕਰ ਰਹੀ ਹੈਗੀ, ਉਹਨੂੰ ਵੀ ਪਾ ਕੇ ਆਈਏ ਬੱਕਰੀ ਨੂੰ। ਯੇ ਲੋ, ਉਹ ਦੇਖੋ ਕੀ ਖਿਚਾ ਰਹੀ ਹੈਗੀ। ਅਰੇ ਪੁੱਛਾ ਥੱਕ ਜਾਏਗਾ ਤੇਰਾ, ਆ ਜਾ, ਇੰਤਜ਼ਾਰ ਦੀਆਂ ਕੜੀਆਂ ਖਤਮ। ਚਲੋ ਮਾਸ਼ਾਅੱਲਾ ਦੇਖੋ ਕਿਤਨਾ ਆਰਾ ਆਰਾ ਚਾਰਾ ਹੈਗਾ। ਹਾਂ ਅੱਛਾ, ਖੁਸ਼ ਹੋ ਰਹੇ ਹੋ, ਠੀਕ ਹੈ ਠੀਕ ਹੈ। ਹੈ ਟੈਡੀ ਬੱਕਰੀ, ਲੇਕਿਨ ਲੱਗਦਾ ਮਿਕਸ, ਕਿਉਂਕਿ ਕੰਨ ਵੱਡੇ ਹੈਗੇ ਨੇ ਨਾ। ਹਾਂ ਮਿਕਸ ਹੈਗਾ, ਦੇਸੀ ਟੈਡੀ ਮਿਕਸ ਹੈਗਾ। ਅਸਲ ਦੇਖ ਕਿਤਨੇ ਪਿਆਰ ਨਾਲ ਖਾ ਰਹੇ ਚਾਰਾ ਹੈ। ਚਾਰਾ ਵੀ ਤਾਂ ਫਿਰ ਦੇਖੋ ਨਾ, ਚਾਰਾ ਕਿਹੋ ਜਿਹਾ ਹੈ। ਚਾਰਾ ਬਹੁਤ ਪਿਆਰਾ ਹੈਗਾ, ਵੱਡਾ ਵੱਡਾ। ਸਪੈਸ਼ਲ ਕਿਸੇ ਨੇ ਵੀ ਨਹੀਂ ਸੱਟ ਕੇ ਗੱਡੇ ਹੁੰਦਾ। ਆਹੋ ਉਸ ਤਰ੍ਹਾਂ ਹੈਗਾ ਦੇ। ਨਹੀਂ ਨਹੀਂ ਇਹੀ ਹੁਣ ਪਟ ਕੇ ਉੱਥੋਂ ਲੈਣਾ, ਥੋੜਾ ਸਫਰ ਹੀ ਹੈ ਨਾ। ਖੈਰ 1.5 ਲੀਟਰ ਤੇਲ ਹੀ ਉੱਥੋਂ, ਮਤਲਬ ਨਾ ਉਹ ਜਵੈਦ ਹੋਰਾਂ ਦੇ ਨਾਲ ਤੇਰੀ ਖਾਲਾ ਦੇ ਨਾਲ ਕਰਦੇ ਨਾ, ਉੱਥੇ ਹੈਗੀ ਰੂਹ, ਉੱਥੋਂ ਪਟ ਕੇ ਲੈ ਕੇ ਆਇਆ। ਹਾਂ ਬੜਾ ਖੂਬਸੂਰਤ ਹੈ ਉੱਥੇ ਹਰ, ਮਤਲਬ ਇਹ ਨਾ ਜਿਤਨੇ ਖੇਤਾਂ ਹੈਗੇ ਸਾਰੀਆਂ ਦੇ ਵਿੱਚ ਉੱਥੇ ਕੋਈ ਨਹੀਂ ਪੱਟਦੇ ਹੈਗੇ ਨੇ, ਅਤੇ ਵੱਡੇ ਹੋਏ ਇਸ ਤਰ੍ਹਾਂ ਹੀ ਹੈ। ਉਹ ਦੇਖ ਉਧਰਲੀ ਛੋਟੀ ਬੱਕਰੀ ਕਿਵੇਂ ਖੁਸ਼ ਹੋ ਖਾ ਰਹੀ ਹੈ। ਇਹ ਦੇਖੋ, ਚਲੋ ਜੀ। ਔਰ ਇਹ ਵਾਲਾ ਜ਼ਖਮ ਜਿਹੜਾ ਇਹਦੇ ਉੱਤੋਂ ਜਿਹੜਾ ਨਾ ਇਹ ਕੱਪੜਾ ਉਤਾਰ ਦਿੱਤਾ ਹੈਗਾ, ਖੂਨੋ ਖੂਨ ਹੋ ਗਿਆ। ਵੱਧ ਜਾਂਦੀਆਂ ਨੇ, ਕੋਈ ਨਹੀਂ ਹੈ, ਮਤਲਬ ਇਹਨੇ ਪਹਿਲੇ ਜਦੋਂ ਮਤਲਬ ਬਣਾਉਂਦੇ ਹੁੰਦੇ ਸੀ ਨਾ ਗਾਹ ਵਗੈਰਾ ਪੱਠੇ ਵਗੈਰਾ, ਅਤੇ ਉਦੋਂ ਵੀ ਲੱਗ ਜਾਂਦੀਆਂ ਹੁੰਦੀਆਂ ਸੀ। ਲੱਗੀ ਕਾਫੀ ਹੈਗੀ, ਚੁੰਝ ਜੀ ਲੱਗੀ ਹੈਗੀ, ਉਂਝ ਨਹੀਂ ਕਟੀਜਾ ਹੈਗਾ। ਅੱਗੇ ਤਾਂ ਨੌਂ ਵੀ ਉਤਰ ਜਾਂਦੇ ਹੁੰਦੇ ਸੀ, ਉਹ ਵੀ ਦੌਰ ਹੁੰਦਾ ਸੀ, ਲੇਕਿਨ ਹੁਣ ਤਾਂ ਅੱਲਾ ਦਾ ਸ਼ੁਕਰ ਹੈ ਕੋਈ ਨਹੀਂ, ਮਤਲਬ ਇਹਨਾਂ ਵੱਡੇ ਹੋ ਗਏ ਹੁਣ, ਇਹ ਪ੍ਰੋਬਲਮ ਨਹੀਂ ਬਣਦੀ ਹੈਗੀ। ਬਾਕੀ ਜਾਨਵਰ ਖੁਸ਼ ਹੋ ਗਏ ਨੇ, ਕੋਈ ਨਹੀਂ, ਇਤਨਾ ਹੋਰ ਵੀ ਲੱਗ ਜਾਂਦੀ, ਦਾਤਰੀ ਖੈਰ ਹੈਗੀ ਸੀ, ਕਿਉਂ ਸਨ। ਔਰ ਜੀ ਏਅਰ ਕੂਲਰ ਚੱਲ ਰਿਹਾ ਹੈਗਾ, ਅਤੇ ਠੀਕ ਹੈ ਜੀ, ਨਹਾ ਕੇ ਇੱਥੇ ਆਰਾਮ ਕਰਨੇ ਹੈਗੇ ਹਾਂ, ਕਿਉਂਕਿ ਪਸੀਨਾ ਬਹੁਤ ਆ ਰਿਹਾ ਹੈਗਾ, ਗਾਹ ਵੀ ਪੱਟਿਆ ਹੈਗਾ ਤੁਹਾਨੂੰ ਪਤਾ, ਠੀਕ ਹੈ, ਖੂਨ ਵੀ ਨਿਕਲ ਗਿਆ ਮਾੜਾ ਮੋਟਾ,
ਅਤੇ ਇਹਦੀ ਵੀ ਤਕਲੀਫ ਹੈਗੀ ਆ। ਸਨੀ ਪਲਾਸ ਪੱਟੀ ਕਰਵਾਉਂਦੇ ਹਾਂ, ਨਹਾ ਕੇ ਇਹਨੂੰ ਅੱਛੀ ਤਰ੍ਹਾਂ ਧੋ ਕੇ ਆਪਣਾ ਦੂਸਰਾ ਡਿਟੋਲ ਪਿਆ ਉਹਦੇ ਨਾਲ ਧੋਵਾਂਗੇ, ਨਹਾ ਕੇ ਉਸ ਤੋਂ ਬਾਅਦ ਫਿਰ ਸਨੀ ਪਲਾਸ ਲਾ ਦਿਆਂਗੇ, ਰਾਤੋਂ ਰਾਤ ਠੀਕ ਹੋ ਜਾਏਗਾ। ਬਾਕੀ ਇਨਸ਼ਾਲਾ ਕੱਲ੍ਹ ਦੀ ਵੀਡੀਓ 'ਚ ਫਿਰ ਮੁਲਾਕਾਤ ਹੋਵੇਗੀ, ਔਰ ਬੱਕਰੀਆਂ ਦੇ ਬਾਰੇ ਤੁਸੀਂ ਦੱਸਣਾ ਹੈਗਾ ਸਪੈਸ਼ਲ ਵੀ ਕਿਤਨੀਆਂ ਖੂਬਸੂਰਤ ਹੈਗੀਆਂ। ਇਨਸ਼ਾਲਾ ਅਸੀਂ ਤਲਾਸ਼ 'ਚ ਹੈਗੇ ਹਾਂ, ਇੱਕ ਦੋ ਹੋਰ ਮਿਲੀਆਂ ਨਾ, ਜਿਵੇਂ ਮਤਲਬ ਸਾਨੂੰ ਮਿਲੀਆਂ ਇਸੇ 'ਤੇ ਮਿਲੀਆਂ, ਜਾਂ ਮਤਲਬ ਜਿਵੇਂ ਕਿਸੇ ਨੇ ਸਾਨੂੰ ਦੇਤੀਆਂ ਉਧਾਰੀਆਂ ਪੁਧਾਰੀਆਂ, ਅਸੀਂ ਲੈ ਕੇ ਨਾ 4 ਜਾਨਵਰ ਜ਼ਰੂਰ ਕਰਨੇ ਹੈਗੇ। ਬਾਕੀ ਇਨਸ਼ਾਲਾ ਕੱਲ੍ਹ ਦੀ ਵੀਡੀਓ ਫਿਰ ਮੁਲਾਕਾਤ ਹੋਵੇਗੀ। ਤਮਾਮ ਭੈਣ ਭਾਈ ਦੀ ਜ਼ਿਆਦਾ ਚਾਹੁੰਦੇ ਹਾਂ ਨਾਲ ਪਸੀਨੇ ਦੇ, ਅੱਲਾ ਹਾਫਿਜ਼, ਅੱਲਾ ਨਿਗਹਿਬਾਨ, ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਓਂ ਮੇਂ ਯਾਦ ਰੱਖਣਾ। ਬਹੁਤ ਸ਼ੁਕਰੀਆ, ਥੈਂਕਸ।